ਇੱਕ ਗਜ਼ਲ ਦੇ ਕੁਝ ਸ਼ੇਰ ਹਾਜ਼ਰ ਨੇ ਕਿ ਮਰ ਚੱਲੇ ਆ ਆਪਾਂ ਯਾਰੋ ਚੁੱਪ ਰਹਿ ਕੇ ਨਾ ਬੋਲਣ ਕਰਕੇ ਅੰਦਾ ਵੀ ਤਾਂ ਪਾਟ ਦਿਆਂ ਨੇ ਦਿਲ ਬੁਹਾ ਨਾ ਖੋਲਣ ਕਰਕੇ ਸ਼ੱਕੀ ਹੋ ਗਏ ਦੋਵੇਂ ਪਲੜੇ ਦਰਦਰ ਪੈਂਦੀ ਹਰ ਦੁਲਾਨਤ ਤਕੜੀ ਬੇਵਿਸ਼ਵਾਸੀ ਹੋ ਗਈ ਉੱਚਾ ਨੀਵਾ ਤੋਲਣ ਕਰਕੇ ਕੂੜਾ ਹੁੰਜਣ ਖਾਤਰ ਬੰਨੀ ਤੀਲਾ ਤੀਲਾ ਖਿਲਰੀ ਬੋਕਰ ਕੌਡੀ ਮੁੱਲ ਰਹਾ ਨਾ ਤਾਈਓ ਇੱਕ ਦੂਜੇ ਨੂੰ ਰੋਲਣ ਕਰਕੇ ਪੰਜੇ ਦੀ ਅ즈ਮਤ ਸੀ ਕਿੰਨੀ ਜਦ ਤੱਕ ਸੀ ਸ਼ੁਭ ਕਰਮਨ ਕਰਦਾ ਪੰਜੇ ਦੀ ਅ즈ਮਤ ਸੀ ਕਿੰਨੀ ਜਦ ਤੱਕ ਸੀ ਸ਼ੁਭ ਕਰਮਨ ਕਰਦਾ ਹੁਣ ਤਾਂ ਵਾਂਗ ਚ ਪੇੜ ਦੇ ਲੱਗੇ ਨੀਤ ਮਰਾਦੋਂ ਰੋਲਣ ਕਰਕੇ ਸਣੇ ਦਾਤਰੀ ਸਿੱਟੇ ਵਾਲੇ ਪਤਾ ਨਹੀਂ ਜੀ ਕਿੱਧਰ ਤੁਰ ਗਏ ਸਣੇ ਦਾਤਰੀ ਸਿੱਟੇ ਵਾਲੇ ਪਤਾ ਨਹੀਂ ਜੀ ਕਿੱਧਰ ਤੁਰ ਗਏ ਵਾਂਗ ਹਥੌੜੇ ਵੱਜਣ ਵਾਲੇ ਹੱਕ ਸੱਚ ਲਈ ਨਾ ਬੋਲਣ ਕਰਕੇ ਲੱਭਦੇ ਨਹੀਂ ਸੁਪਨੀਲੇ ਘੋੜੇ ਲੱਭਦੇ ਨਹੀਂ ਸੁਪਨੀਲੇ ਘੋੜੇ نسل ਖਤਮ ਹੀ ਹੋ ਗਈ ਜਾਪੇ ਕਿੱਤੇ ਹਾਥੀ ਹੂਟਰ ਹੰਟਰ ਚਾਰਚ ਫੇਰ ਮਧੋਲਣ ਕਰਕੇ ਤੂੰ ਵੀ ਉਹਨਾਂ ਚੋਂ ਨਹੀਂ ਲੱਗਦਾ ਜੋ ਕਰਦੇ ਸੀ ਪਹਿਰੇਦਾਰੀ ਤੂੰ ਵੀ ਉਹਨਾਂ ਚੋਂ ਨਹੀਂ ਲੱਗਦਾ ਜੋ ਕਰਦੇ ਸੀ ਪਹਿਰੇਦਾਰੀ ਕਵਿਆ ਤੂੰ ਬਦਨਾਮ ਹੋ ਗਿਆ ਕਿ ਢੋਲੀਰਾ ਫੋਲਣ ਕਰਕੇ ਮਰ ਚੱਲੇ ਆ ਆਪਾਂ ਯਾਰੋ ਚੁੱਪ ਰਹਿ ਕੇ ਨਾ ਬੋਲਣ ਕਰਕੇ ਕੰਧਾਂ ਵੀ ਤਾਂ ਪਾਟਦੀਆਂ ਨੇ ਦਿਲ ਬੁਹਾ ਨਾ ਖੋਲਣ ਕਰਕੇ ਕੰਧਾਂ ਵੀ ਤਾਂ ਪਾਟਦੀਆਂ ਨੇ ਦਿਲ ਬੁਹਾ ਨਾ ਖੋਲਣ ਕਰਕੇ ਧੰਨਵਾਦ